ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸਾਹਿਲ, ਤੇ ਹੁਣ ਅਸੀਂ ਗੱਲ ਕਰਾਂਗੇ ਪੰਜਾਬੀ ਮਾਡਲ ਐਕਟਰੈਸ ਹਿਮਾਂਸ਼ੀ ਖੁਰਾਣਾ ਦੀ। ਹਿਮਾਂਸ਼ੀ ਖੁਰਾਣਾ ਨੂੰ ਅਸੀਂ ਸਾਰੇ ਜਿਹਨੇ ਬਿਗ ਬੋਸ ਸੀਜ਼ਨ 13 ਦੇ ਵਿੱਚ ਇਸ ਵੇਲੇ ਦੇਖ ਰਹੇ ਹਾਂ, ਅਤੇ ਹਿਮਾਂਸ਼ੀ ਖੁਰਾਣਾ ਬਹੁਤ ਵਧੀਆ ਤਰੀਕੇ ਦੇ ਨਾਲ ਅਤੇ ਬੜੀ ਸਟ੍ਰੈਟਜੀਜ਼ ਦੇ ਨਾਲ ਬਿਗ ਬੋਸ ਸੀਜ਼ਨ 13 ਦੇ ਘਰ ਦੇ ਵਿੱਚ ਖੇਲ ਰਹੇ ਨੇ। ਅਤੇ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਹਿਮਾਂਸ਼ੀ ਖੁਰਾਣਾ ਅਤੇ ਸੁੱਖੀ ਮਾਨ ਦਾ ਨਵਾਂ ਗਾਣਾ ਇਟਸ ਮਾਈ ਟਾਈਮ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਪਹਿਲਾਂ ਮਾਡਲਿੰਗ ਅਤੇ ਬਿਗ ਬੋਸ 13 ਦੇ ਘਰ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾ ਚੁੱਕੀ ਹਿਮਾਂਸ਼ੀ ਖੁਰਾਣਾ ਦਾ ਸੁੱਖੀ ਮਾਨ ਦੇ ਨਾਲ ਇੱਕ ਨਵਾਂ ਗਾਣਾ ਰਿਲੀਜ਼ ਹੋ ਚੁੱਕਿਆ। ਦੱਸ ਦੇ ਤੁਹਾਨੂੰ ਕਿ ਸੁੱਖੀ ਮਾਨ ਦੀ ਆਵਾਜ਼ ਵਿੱਚ ਗਾਇਆ ਇਹ ਗਾਣਾ ਇੱਕ ਸੈਡ ਸੌਂਗ ਹੈ, ਜਿਸ ਵਿੱਚ ਹਿਮਾਂਸ਼ੀ ਖੁਰਾਣਾ ਫੀਮੇਲ ਲੀਡ ਰੋਲ ਦੇ ਵਿੱਚ ਨਜ਼ਰ ਆ ਰਹੀ ਹੈ। ਦੱਸ ਦੇ ਤੁਹਾਨੂੰ ਕਿ ਇਸ ਗਾਣੇ ਨੂੰ ਲਿਖਿਆ ਬਿੰਦਰ ਨੱਥੂ ਮਾਜਰਾ ਨੇ, ਇਸ ਦਾ ਮਿਊਜ਼ਿਕ ਕੀਤਾ ਹੈ ਗੋਲਡ ਬੋਏ ਨੇ, ਔਰ ਇਸ ਦੀ ਵੀਡੀਓ ਨੂੰ ਡਾਇਰੈਕਟ ਕੀਤਾ ਹੈ ਟੀਮ ਲਾਸਟ ਪੇਜ ਨੇ। ਕਿਹੋ ਜਿਹਾ ਲੱਗਿਆ ਤੁਹਾਨੂੰ ਸੁੱਖੀ ਮਾਨ ਅਤੇ ਹਿਮਾਂਸ਼ੀ ਖੁਰਾਣਾ ਦਾ ਨਵਾਂ ਗਾਣਾ ਇਟਸ ਮਾਈ ਟਾਈਮ, ਅਤੇ ਕਿਹੋ ਜਿਹੀ ਲੱਗ ਰਹੀ ਹੈ ਤੁਹਾਨੂੰ ਹਿਮਾਂਸ਼ੀ ਖੁਰਾਣਾ ਦੀ ਬਿਗ ਬੋਸ ਸੀਜ਼ਨ 13 ਦੇ ਵਿੱਚ ਪਰਫਾਰਮੈਂਸ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ। ਅਤੇ ਨਵੇਂ ਅਤੇ ਲੇਟੈਸਟ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ ਦੈਨਿਕ ਸਵੇਰਾ ਟੀਵੀ ਦੇ ਨਾਲ, ਐਂਡ ਡੋਨਟ ਫੋਰਗੇਟ ਟੂ ਸਬਸਕ੍ਰਾਈਬ ਆਰ ਯੂਟਿਊਬ ਚੈਨਲ ਸਵੇਰਾ ਸਟਾਰ ਟਾਕਸ।